ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੋਹਨ ਸਿੰਘ ਨੰਬਰਦਾਰ ਜਿੱਥੇ ਦੀ ਆਵਾਜ਼ ਸੁਣਦੇ ਹੋਣ ਆਪਣਾ ਫੋਨ ਲੈਣ ਦੀ ਕਿਰਪਾਲਤਾ ਕਰਨਾ। ਕੋਈ ਜ਼ਰੂਰੀ ਫੋਨ ਆ ਰਿਹਾ। ਮੋਹਨ ਸਿੰਘ ਨੰਬਰਦਾਰ ਆਪਣਾ ਫੋਨ ਲੈਣ ਦੀ ਕਿਰਪਾਲਤਾ ਕਰਨ। ਧੱਕਾ ਕਰੋ ਮੋੜਿਆਂ ਵਾਲੇ ਚੜਾਈ ਜੱਟਦਾ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪਿੰਡ ਗੜੀ ਜੀਤ ਸਿੰਘ ਤੋਂ ਮਿੱਟੀ ਦੀ ਸੇਵਾ ਕੀਤੀ ਜਾ ਰਹੀ ਆ, ਜੋ ਕਿ ਸਤਲੁਜ ਦਰਿਆ ਦਾ ਬੰਨ੍ਹ ਟੁੱਟਾ ਆ, ਉੱਥੇ ਲਈ ਮਿੱਟੀ ਦੀ ਸੇਵਾ ਕਰ ਰਹੇ ਆ ਨੌਜਵਾਨ। ਪਿੰਡ ਗੜੀ ਜੀਤ ਸਿੰਘ ਦੇ ਸਮੂਹ ਸਾਧ ਸੰਗਤ ਵੱਲੋਂ ਸਾਰਿਆਂ ਵੱਲੋਂ ਮਿੱਟੀ ਦੀ ਸੇਵਾ। ਹਾਂਜੀ ਹਾਂਜੀ ਵਧੀਆ ਜੀ ਵਧੀਆ। ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਇਹ ਸੇਵਾ ਨਿਭਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਮਿੱਟੀ ਦੀ ਸੇਵਾ ਦੀ ਤਿਆਰੀ ਕਰ ਰਹੇ ਆ ਨੌਜਵਾਨ ਵੀਰ ਪਿੰਡ ਗੜੀ ਜੀਤ ਸਿੰਘ ਦੇ। ਸਤਲੁਜ ਦਰਿਆ ਦੇ ਕੰਢੇ ਜੋ ਕਿ ਮਿਰਜ਼ਾਪੁਰ ਕੋਲ ਬੰਨ੍ਹ ਟੁੱਟਣ ਵਾਲਾ ਸੀ, ਉੱਥੇ ਨੌਜਵਾਨ ਵੀਰਾਂ ਨੇ ਮਿੱਟੀ ਦੀ ਸੇਵਾ 'ਤੇ ਹਿੱਸਾ ਪਾਇਆ। 2 ਦਿਨ ਪਹਿਲਾਂ ਵੀ ਚੱਲ ਰਹੇ ਸਾਰੇ ਖੇ ਜਾਣ ਦੀਆਂ ਤਿਆਰੀਆਂ 'ਚ ਆ। 3 ਟਰਾਲੀਆਂ ਤਿਆਰ ਆ ਜੀ, ਤੁਸੀਂ ਦੇਖ ਸਕਦੇ ਆ। ਸਾਰੇ ਨੌਜਵਾਨ ਆਪਣਾ ਯੋਗਦਾਨ ਪਾ ਰਹੇ ਆ। ਪਿੰਡ ਗੜੀ ਜੀਤ ਸਿੰਘ ਅਸੀਂ ਸਾਰੇ ਪਿੰਡਾਂ ਵਾਲਿਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਸਾਰੇ ਆਪਣੇ ਪਿੰਡਾਂ 'ਚੋਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਜਾਓ, ਬੰਨ ਪੱਕੇ ਕਰੋ ਤਾਂ ਕਿ ਹੜ੍ਹਾਂ ਦੀ ਸਮੱਸਿਆ ਨੂੰ ਘਟਾਇਆ ਜਾਵੇ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਿੱਟੀ ਦੀ ਸੇਵਾ ਕਰ ਰਹੇ ਆ ਨੌਜਵਾਨ। 2 ਦਿਨ ਪਹਿਲਾਂ ਵੀ ਅੱਗੇ ਜਾਂਦੇ ਰਹੇ, ਕਾਹਦੂ ਖੇ ਜਾਣਾ ਇਹਨਾਂ ਨੇ। ਲਓ ਜੀ,
ਹਾਂਜੀ ਹਾਂਜੀ 5-7 ਮਿੰਟਾਂ ਵਿੱਚ ਗੱਡੀ ਸਾਡੇ ਕੋਲ ਪਹੁੰਚਣ ਵਾਲੀ ਲੰਗਰ ਵਾਲੀ